ਨਰੋਤਮ ਹਾਂਜੀ ਸਤਿ ਸ਼੍ਰੀ ਅਕਾਲ ਜੀ ਗਾ ਤੂੰ ਬਦਮਾਸ਼ੀ ਹੁਣ ਛੱਡ ਕੇ ਸਿੱਧੇ ਰਾਹ ਤੇ ਆ ਜਾ ਤੇਰੀਆਂ ਸ਼ਿਕਾਇਤਾਂ ਬਹੁਤ ਆਉਂਦੀਆਂ ਸਰਾ ਜੀ ਤੁਸੀਂ ਮੰਨ ਲਾ ਲੋਕਾਂ ਦੀ ਬਾਤੋਂ ਪਰ ਮੈਨੂੰ ਕਹਿੰਦੇ ਕਿ ਤੂੰ ਬਦਮਾਸ਼ੀਆਂ ਛੱਡ ਦੇ ਪੰਜਾਬ ਛੱਡ ਦਾ ਮੈਂ ਤੇਰੀ ਸੁਣ ਲਾ ਗੱਲ ਪੰਜਾਬੀ ਚ ਬਦਮਾਸ਼ੀ ਤਾਂ ਮੈਂ ਕਰ ਨਹੀਂ ਦੇਣੀ ਤੂੰ ਪੰਜਾਬ ਛੱਡ ਦੇ ਹੈਰਾ ਮੈਨੂੰ ਕੋਈ ਮਤਲਬ ਨਹੀਂ ਤੇ ਮੇਰੀ ਬੇਨਤੀ ਹੈ ਸਰਾ ਜੀ ਮੈਨੂੰ ਕਰਾ ਜਾਵਾ ਕਹਿੰਦਾ ਵੀ ਤੈਨੂੰ 1.5 ਸਾਲ ਦੇ ਵਿੱਚ ਕਿਸੇ ਨੇ ਤੰਗ ਕਰਿਆ ਪਰ ਜਦੋਂ ਕੋਈ ਬੰਦਾ ਆ ਕੇ ਕਹਿੰਦਾ ਜੀ ਉਹ ਬਦਮਾਸ਼ੀ ਕਰਦਾ ਫਿਰ ਮੈਂ ਮਿੱਤੀ ਬਰਦਾਸ਼ਤ ਦੇ ਬਾਹਰ ਆ मैं मौके पर पहुंचा तो मैं अपना बसंत चौक इंचा साहब फोन किया इंचा साहब ने पुलिस वाले भेजे उन्होंने चक के लै गए चक के लै गए जी शाम तक सारी झाड़ी बंद करके रखे चौकी से मैंने कि जी जो छेड़छाड़ की बनती है तो मुकदमा दर्ज करो उन्हें मुकदमा नहीं किया सिद्धू साहब ने MLA साहब हैं आत्मनगर हल्के से उन्होंने फोन करता वो कहता जी दीपक न फड़िया वो माँ गई थी सिद्धू साहब को वो तो दीपक फड़िया है तुम्हें छड़ दे और इंचार्ज कहता है मैंने कहता जी सिद्धू साहब का फोन आया मैंने सरदार जी सिद्धू साहब गलत थ्रू मेरी कुड़ी का घर उजड़ रहा है सिद्धू साहब ने तो सोचना है सिद्धू साहब कहते अभी कुड़ियों तो ब्याह करेंगे ये तो घर उजाड़ रहे हैं कुड़ियों के सिद्धू साहब सिद्धू साहब ने कहा है मतलब कि तू करे जो मर्जी कर सकता जाके मैं तेरे नाल हैगा सिद्धू साहब के बंदे है जी जो लूट खो कर रहे हैं टोके मार रहे बंदे कहते सिद्धू साहब के बंदे है नरोत्तम भी मेरे हल्के का बंदा होने के नाते मैं फोन कर कानून है जिसे तू घर भी एंटर नहीं कर देगा तेरिया बदमाशियां बहुत चलदियां ने मैनू पता लगा तू शराब भी बेचना तू फ्लैटा से भी कब्जे करे हुए ने तू तेरा मुंडा भी फ्री की तनखा लैंदा उसके बावजूद मैं तेनों 1.5 साल तो कुछ नहीं कहा पर तू आ इन्नी जाति ना कर ये तेरे खिलाफ कानूनी कार्रवाई हो तेनू मैं जेल दे दूंगा सत श्री अकाल जी मैं प्रियंका तुसीं देख रहे हो लुधियाना लाइव बीते दिन ही सोशल मीडिया से एक ऑडियो वायरल हुंदी है ऑडियो जो कि वायरल की जाती है वह MLA कुलवंत सिंह सिद्धू के नाते वायरल हुंदी है कि उन्हां वल्लों एक पंजाबी नूं जिहड़ा कि डराया धमकाया जा रहा है उन्हां दी कुड़ी नूं लैके कुछ मामला जिहड़ा कि सामने आया आखिरकार पूरा मामला की है वह साडे नाल खड़े ने गलबात करदे आ उन्हां दी बेटी भी है तो सरदार जी भी साडे नाल है आखिरकार जानदे आ पूरा मामला की है सत श्री अकाल सर सत श्री अकाल जी पूरा मामला की है तुहाडे वल्लों ऑडियो वायरल कर दी गई है भगवंत मान नूं टैग कीता गया मुख्यमंत्री पंजाब नूं की पूरा मामला की चाहुंदे मामला जे है कि जी मेरी कुड़ी 2016 दी ब्याही हुई है मानकवाल गेट उहदे ब्याही है जी उहदे प्यो करके उह कहिंदा जी मेरी जिम्मेवारी तुहाडी लड़की कभी दुखी नहीं रहूगी मैं ब्याह ते जी 2016 ब्याही है जी उह हुण 6 महीने क्या मेरी जिम्मेवारी है कुड़ी दुखी नहीं रहूगी मोहन लाल इहदा कुड़ी दा सौरा है मोहन लाल मोहन लाल मेरा समधी कुडम पूरा होने हुण इहदा मुंडा है बड़ा दीपक वह बेदखल किया हो 8-10 साल है कागज भी है अखबार भी है सब कुछ है वो मतलब 2 तरीक न 2-10 एक कुड़ी दे अकेली पई सी जी घर 11 बजे बढ़ गया एक कुड़ी दे कोल बैट च पई सी इहनू फड़ लिया पीछे तो तो इन्हें क्या कौन है इन्हें देखा मेरा जेठ है जी सो मैं तुहाडे तो पुछना चाहवांगी कह रहे ने तुहाडे जेठ ने तुहाडे नाल गलत हरकत करन दी कोशिश कीती है कदों दी गल है ये 2 तरीक दी गल है सवेर दी है 11 बजे दी ते मैं सुते पई सी तो मैंने पिछे आके हाथ मारिया मैं उन्होंने कढ़िया बाहर मैं कि तू ये की करता पाया तो उन्हें कोई जवाब नहीं दिता मैं फिर उन्होंने बाहर कढ़िया तो मैं कुंडा ला लिया फिर वो इटा सुटता पाया सी फिर मैं अपने हसबैंड नूं बुलाता इस तरह की कोई रिकॉर्डिंग या थोड़े कोई वीडियो हैगी इस रिलेटिड कैमरे सीगे तोड़ते वो सारे उन्हें बसंत चौक इंचा साहब नूं फोन कीता इंचा साहब ने पुलिस वाले भेजे उन्होंने चक के लै गए
चक के ले गए जी, वो शाम तक सारी झाड़ी बंद करके रखे चौकी च। मैंने कि जी जो छेड़छाड़ की बनती है तो मुकदमा दर्ज करो। उन्हें मुकदमा नहीं किया। सिद्धू साहब ने MLA साहब हैं आत्मनगर हलके दे, उन्होंने फोन करता, वो कहता जी दीपक नूं फड़िया, उहदी माँ गई सी सिद्धू साहब कोल, उहदे दीपक नूं फड़िया है, तुसीं इहनूं छड्ड दिओ। और इंचार्ज कहिंदा मैनूं, कहिंदा जी सिद्धू साहब दा फोन आया। मैंने सदा जी सिद्धू साहब गलत है, थोड़ा मेरी कुड़ी दा घर उजड़ रहा है। सिद्धू साहब नूं तो सोचना चाहिए। सिद्धू साहब कहिंदे असीं कुड़ियों तों ब्याह करेंगे, ये तो घर उजाड़ रहे हैं कुड़ियों के। सिद्धू साहब जिहड़ी कि ऑडियो वायरल हो रही है, जिस दे विच साफ तौर ते कहा जा रहा है कि मैं पंजाब छड्ड के चल जावां, मतलब मैं मेरी कुड़ी दा उत्थे ब्याह है, मतलब जिते तुसीं गल कर रहे हो मैनूं लगदा ओह लड़का, मैं ओह लड़का ते ओह लड़के दी माता उस वक्त उहनां दे कोल सी, क्योंकि तुहाडी ही हरेक गल नूं क्रॉस चैक करदे ने, पुछदे ने, फिर तुहानूं रिप्लाई कीता जांदा। हाँ, मैं दस रहा हूँ तुहानू, जदों मैं फिर इंचार्ज साहब नूं फोन किया तो वह कहिंदा सिद्धू साहब दे एक बार इहनूं मौका दे दिओ। इंचार्ज साहब कहिंदा मैं चलो छड्ड दिओ जी, इंचार्ज साहब के मतलब कहिंदे सिद्धू साहब कह रहे छड्ड दिओ, उहने छड्डता जी। दो दिन बाद उहदी माँ परसों 7 तारीख पता नहीं 8 तारीख नूं वह गए सी सिद्धू साहब कोल। सिद्धू साहब ने की झूठ किया सच किया मैनूं पता। सिद्धू साहब ने मैनूं फोन ला लिया। अच्छा, कौन बोल रहा? नरोत्तम। मैंने कहा जी सर सत श्री अकाल MLA साहब। वह कहिंदा हुण सिद्धा हो जा तूं, तैनू 1.5 साल हो गए, तैनू कुछ भी नहीं किया, हूँ 3.5 साल मैं तैनू जेल च रखना है, बंदा बन के रह। मैनू पता लग गया तू मतलब बदमाशियां छड्ड दे। मैंने कि सर मैं कड़ी बदमाशी कर रहा हूँ? जिहड़ियां ये गल्लां कर रहे ने, जिहड़ियां गल्लां दे ये कह रहे ने कि 1.5 साल है तैनू कुछ नहीं किया, 3 साल तैनू जेल दे विच रखना है, MLA कुलवंत सिंह सिद्धू ते इल्जाम लगाए जा रहे ने, जिहड़ी ऑडियो की गल कर रहे ने, सब तो पहला ऑडियो थानू सला दिंदे आ। नरोत्तम हां जी, सत श्री अकाल जी। ਤੂੰ ਬਦਮਾਸ਼ੀ ਹੁਣ ਛੱਡ ਕੇ ਸਿੱਧੇ ਰਾਹ ਤੇ ਆ ਜਾ, ਤੇਰੀਆਂ ਸ਼ਿਕਾਇਤਾਂ ਬਹੁਤ ਆਉਂਦੀਆਂ। ਕਾਹਦੀ ਸਦਾ ਜੀ ਆ ਰਹੀ ਹੈ ਮੇਰੀ ਸ਼ਿਕਾਇਤ? ਤੁਹਾਡੇ ਬੰਦੇ ਚੁਗਲੀਆਂ ਕਰਦੇ, ਤੁਸੀਂ ਮੇਰੇ ਵੀ ਤਾਂ ਪੁੱਛ ਲਓ। ਮੈਂ ਫਿਰ ਦੱਸਾਂ ਕਿ ਤੂੰ ਕਿਹੜੀ ਸ਼ਿਕਾਇਤ ਆ, ਦੱਸੋ ਤੇਰਾ ਨਾਂ ਕੀ ਆ? ਸਦਾ ਜੀ ਤੁਸੀਂ ਦੀਪਕ ਖਲਾ ਮੇਰੇ ਕੋਲ ਮੁੰਡਾ, ਕਹਿੰਦਾ ਨਰੋਤਮ ਕਹਿੰਦਾ ਤੈਨੂੰ ਮੈਂ ਇੱਥੇ ਰਹਿ ਨੀ ਦੇਣਾ, ਇਹਦਾ ਮਕਾਨ ਆ, ਤੂੰ ਕਿਵੇਂ ਰੋਕ ਸਕਦਾ ਇਹਨੂੰ ਰਹਿਣ? ਕਿਹੜਾ ਕਿਹੜਾ ਦੀਪਕ? ਦੀਪਕ ਤੇਰੇ ਬਾਪ ਦਾ ਨਾਂ ਕੀ ਹੋਏ? ਮੋਹਨ ਲਾਲ। ਸਰਦਾਰ ਜੀ ਤੁਸੀਂ ਮਤਲਬ ਲੋਕਾਂ ਦੀ ਬਾਤਾਂ ਪਰ ਮੈਨੂੰ ਕਹਿੰਦੇ ਕਿ ਤੂੰ ਬਦਮਾਸ਼ੀਆਂ ਛੱਡ ਦੇ, ਪੰਜਾਬ ਛੱਡਦਾ ਮੈਂ? ਉਹ ਕਾਕਾ ਤੇਰੇ ਸਾਹਮਣੇ ਖੜਾ ਕਹਿੰਦਾ ਬੰਦਾ? ਨਹੀਂ ਮੇਰੇ ਕਹਿੰਦਾ ਸਰਦਾਰ ਜੀ ਇਹਦੇ ਪਿਓ ਨੇ ਬੇਦਖਲ ਕੀਤਾ, ਜਗ੍ਹਾ ਮੈਂ ਇਹਨੂੰ ਮੈਂ ਦਊਂਗਾ ਆਪਣੀ ਜਗ੍ਹਾ। ਉਹਦੀ ਮਾਤਾ ਨਾਲ ਆਈ ਵੀ ਹੈ, ਬੇਦਖਲ ਕਰਿਆ ਉਹਦਾ ਕਾਗਜ਼ ਲਿਆ ਕੇ ਦਿਖਾ ਦੂੰ। ਕਾਹਦਾ? ਜਿਹੜਾ ਬੇਦਖਲ ਕਰਿਆ ਉਹਨੇ। ਮੇਰੀ ਗੱਲ ਸੁਣੋ ਸਰਦਾਰ ਜੀ, ਮੇਰੀ ਕੁੜੀ ਵਿਆਹੀ ਹੈ ਤੇ ਘਰ ਮੈਂ, ਮੇਰੀ ਗੱਲ ਸੁਣੋ ਧਿਆਨ ਤੇ, ਔਰ ਮੇਰੀ ਕੁੜੀ ਵਿਆਹੀ ਹੈ ਤੇ ਘਰ 'ਚ, ਮੇਰੀ ਕੁੜੀ ਨੂੰ 1 ਰੁਪਈਆ ਨਹੀਂ ਦਿੰਦੇ, 1 ਚੀਜ਼ ਨਹੀਂ ਹੈਗੀ, ਤੋ ਚਾਂਦੀ ਦੀ ਸੋਨੇ ਦੀ, ਇਹਨੇ ਸਾਰਾ ਪਤਾ ਨਹੀਂ ਕਿੱਥੇ ਕਰਤਾ ਸਦਾ ਜੀ। ਇੱਕ ਮਿੰਟ, ਤੇਰੇ ਨਰੋਤਮ ਜੀ ਤੇਰੇ ਸਹੁਰਾ ਸਾਹਿਬ ਨੇ ਤੁਹਾਡੇ ਭਰਾ ਦੇ ਆ? ਉਹ ਕਹਿੰਦਾ ਸਾਡੀ ਕੁੜੀ ਨੂੰ ਤੂੰ ਇੰਨੀ ਦੁਖੀ ਆ ਸਰਦਾਰ ਜੀ, ਕੱਲ ਵੀ ਮੈਂ ਰਿਪੋਰਟ ਕਰਾਈ ਹੈ ਬਸੰਤ ਚੌਕੀ ਤੇ, ਇਹ ਅੰਦਰ ਵੀ ਕਰਾਇਆ, ਸਾਰਾ ਫ੍ਰੀ ਚ ਵੇਚਤਾ ਇਹਨੇ ਲੈ ਜਾ ਕੇ। ਸੋਮਵਾਰ ਆਈ ਨਰੋਤਮ, ਤੂੰ ਇੱਕ ਵਾਰੀ ਇਹਨੂੰ ਮੈਂ ਸੋਮਵਾਰ ਬੁਲਾਉਣਾ। ਮੈਨੂੰ ਲੋਕਾਂ ਕੀ ਗੱਲਾਂ ਵੇ, ਤੁਸੀਂ ਮੈਨੂੰ ਕਹਦੇ ਤੁਸੀਂ ਬਦਮਾਸ਼ ਛੱਡਦਾ, ਮੈਂ ਪੰਜਾਬ ਛੱਡ ਕੇ ਚਲੇ ਜਾਂਦਾ, ਤੁਸੀਂ ਬੰਦੇ ਮੇਰੇ ਖਿਲਾਫ਼, ਤੁਸੀਂ ਜਿੰਨਾ ਮਰਜ਼ੀ ਕੋਈ ਤੁਹਾਨੂੰ ਭੜਕਾ ਦਿੰਦਾ, ਮੈਨੂੰ ਕਹਿ ਦਿੰਦੇ ਤੂੰ ਨਰੋਤਮ ਬਦਮਾਸ਼ੀ ਛੱਡਦਾ। ਕਹਿੰਦਾ ਮੇਰੀ ਸੋਮਵਾਰ ਗੱਲ ਪੰਜਾਬੀ ਚ, ਬਦਮਾਸ਼ੀ ਤਾਂ ਮੈਂ ਕਰ ਨਹੀਂ ਦੇਣੀ, ਤੂੰ ਪੰਜਾਬ ਛੱਡ ਚਾਹੇ ਰਹਿ, ਮੈਨੂੰ ਕੋਈ ਮਤਲਬ ਨਹੀਂ। ਸਮਝਿਆ ਗੱਲ? ਪੰਜਾਬੀ ਸੁਣ ਲਾ ਧਿਆਨ ਨਾਲ, ਤੇਰੀ ਕੋਈ ਵੀ ਸ਼ਿਕਾਇਤ ਆ ਗਈ ਤੈਨੂੰ ਜੇਲ੍ਹ 'ਚ ਡੱਕੂੰਗਾ ਹੀ ਡੱਕੂੰਗਾ। ਚਲੋ ਅਸੀਂ ਚਲੇ ਜਾਵਾਂਗੇ ਸਰਦਾਰ ਜੀ, ਜਾਣ ਨੂੰ ਤੈਨੂੰ ਨੀ ਮੈਂ ਕਹਿੰਦਾ, ਤੈਨੂੰ ਇਹ ਤੰਗ ਕਰਦਾ ਤਾਂ ਤੁਸੀਂ ਆਪਦੇ ਕਾਗਜ਼ ਲੈ ਕੇ ਇਹਦੇ ਜੁੱਤੀ ਮਾਰਾਂਗੇ, ਇਹਦੇ ਘਰ ਵੀ ਕਰਾਵਾਂਗੇ। ਨਹੀਂ ਮੇਰੀ ਬੇਨਤੀ ਹੈ ਸਰਦਾਰ ਜੀ, ਮੈਂ ਚਲਾ ਜਾਵਾਂਗਾ। ਕਹਿੰਦਾ ਵੀ ਤੈਨੂੰ 1.5 ਸਾਲ ਦੇ ਵਿੱਚ ਕਿਸੇ ਨੇ ਤੰਗ ਕਰਿਆ, ਪਰ ਜਦੋਂ ਕੋਈ ਬੰਦਾ ਆ ਕੇ ਕਹਿੰਦਾ ਜੀ ਉਹ ਬਦਮਾਸ਼ੀ ਕਰਦਾ, ਫਿਰ ਮੈਂ ਮਿੱਟੀ ਬਰਦਾਸ਼ਤ ਦੇ ਬਾਹਰ ਆ। ਤੋ ਸਰਦਾਰ ਜੀ ਤੁਸੀਂ ਮੈਨੂੰ ਪੁੱਛੋ ਸਹੀ, ਤੂੰ ਨਰੋਤਮ ਆ ਜਾਓ, ਫਿਰ ਤੁਸੀਂ ਦੱਸੋ ਆ ਕੇ ਸੋਮਵਾਰ ਤੈਨੂੰ ਕਹਿੰਦਾ 9:30 ਕੋਠੀ ਆ ਜੀ। ਠੀਕ ਆ। ਸੋ ਜਿਵੇਂ ਕਿ ਇਹ ਆਡੀਓ ਤੁਸੀਂ ਸੁਣ ਰਹੀ ਹੈ, ਹੁਣ ਇਸ ਕਹਾਣੀ ਦੇ ਵਿੱਚ ਇੱਕ ਨਵਾਂ ਟਵਿਸਟ ਆ ਰਿਹਾ ਹੈ ਕਿ ਜਿਹੜੇ ਲੜਕੇ ਤੇ ਐਲੀਗੇਸ਼ਨ ਲਗਾਏ ਜਾ ਰਹੇ ਨੇ, ਕਿਹਾ ਜਾ ਰਿਹਾ ਕਿ MLA ਸਿੱਧੂ ਵੱਲੋਂ ਉਸ ਨਸ਼ੇੜੀ ਦਾ ਸਾਥ ਦਿੱਤਾ ਜਾ ਰਿਹਾ ਹੈ, ਉਸਨੂੰ ਜੇਲ੍ਹ ਦੇ ਵਿੱਚ ਬੰਦ ਨਹੀਂ ਕਰਨ ਦਿੱਤਾ ਜਾ ਰਿਹਾ ਹੈ, ਕੋਈ ਕਾਰਵਾਈ ਉਸ 'ਤੇ ਨਹੀਂ ਕਰਨ ਦਿੱਤੀ ਜਾ ਰਹੀ, ਉਸੇ ਦੀਪਕ ਦੀ ਭੈਣ ਹੈ ਜਿਹੜੀ ਕਿ ਇੱਥੇ ਮੌਜੂਦ ਹੈ, ਗੱਲਬਾਤ ਕਰਾਂਗੇ ਜੀ ਇਹਨਾਂ ਦੇ ਨਾਲ ਕਿ ਪੂਰਾ ਮਾਮਲਾ ਜੀ। ਹਾਂਜੀ, ਮੇਰਾ ਭਰਾ ਨਾ ਬਹੁਤ ਨਸ਼ਾ ਕਰਦਾ ਹੈ। ਨਾਮ ਕੀ ਹੈ? ਉਹਦਾ ਨਾਂ ਦੀਪਕ ਹੈ। ਇੱਕ ਵਾਰੀ ਉਹਨੂੰ ਲੈ ਕੇ ਵੀ ਗਏ ਥਾਣੇ 'ਚ, ਘਰੇ ਆਉਂਦਾ ਤੋੜ ਫੋੜ ਕਰਦਾ ਹੈ, ਭਾਬੀ ਇਕੱਲੇ ਰਹਿੰਦੇ ਆ, ਘਰੇ ਬੱਚੇ ਨੇ 2 ਛੋਟੇ, ਅਤੇ ਤਕਲੀਫ ਹੁੰਦੀ ਹੈ ਬੱਚਿਆਂ ਨੂੰ, ਤੋੜ ਫੋੜ ਕਰਦਾ, ਕੁਝ ਵੀ ਹੋ ਸਕਦਾ ਬੱਚਿਆਂ ਨੂੰ ਵੀ ਅਤੇ ਭਾਬੀ ਨੂੰ ਵੀ, ਕਿਉਂਕਿ ਘਰੇ ਕੋਈ ਬੰਦਾ ਤਾਂ ਹੁੰਦਾ ਨਹੀਂ। ਕਦੋਂ ਤੋਂ ਨਸ਼ਾ ਕਰ ਰਿਹਾ? ਨਸ਼ਾ ਇਹ ਮੇਰੇ ਪਾਪਾ ਹੁੰਦਿਆਂ ਤੋਂ ਕਰ ਰਿਹਾ ਸੀ, ਬੇਦਖਲ ਵੀ ਕੀਤਾ ਹੋਇਆ,
ਇਸਦੇ ਕੋਈ ਪੇਪਰ ਜਾਂ ਕੋਈ ਚੀਜ਼ਾਂ ਹੈਗੀਆਂ ਤੁਹਾਡੇ ਕੋਲ? ਹਾਂਜੀ, ਬੇਦਖਲ ਦੇ ਕਾਗਜ਼ ਨੇ ਇਹਦੇ, ਪਾਪਾ ਨੇ ਇਹਨੂੰ ਬੇਦਖਲ ਕਰਾਇਆ ਸੀ। ਜੇਕਰ ਤੁਸੀਂ ਕਹਿ ਰਹੇ ਹੋ ਕਿ ਪਾਪਾ ਨੇ ਬੇਦਖਲ ਕੀਤਾ ਹੋਇਆ ਸੀ, ਦੂਜੇ ਪਾਸੇ ਤੁਹਾਡੀ ਹੀ ਮੰਮੀ ਉਸ ਲੜਕੇ ਦਾ ਸਾਥ ਦੇ ਰਹੀ ਹੈ, ਤੇ MLA ਕੁਲਵੰਤ ਸਿੰਘ ਸਿੱਧੂ ਕੋ ਜਾ ਕੇ ਕਹਿ ਰਹੇ ਕਿ ਉਸਨੂੰ ਰਿਹਾ ਕੀਤਾ ਜਾਵੇ, ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਜੀ ਕੁਲਵੰਤ ਸਿੰਘ ਜੀ, ਸਾਡੀ ਗੱਲ ਨਹੀਂ ਸੁਣ ਰਹੇ ਨਾ, ਦੋਨੋਂ ਪਾਸਿਓਂ ਗੱਲ ਸੁਣੀ ਜਾਂਦੀ। ਉਹ ਸਾਡੀ ਵੀ ਤਾਂ ਗੱਲ ਸੁਣਨ ਨਾ, ਅਸੀਂ ਵੀ ਪਰੇਸ਼ਾਨ ਨੇ, ਉਹ ਮੰਮੀ ਦੀ ਗੱਲ ਸੁਣ ਰਹੇ ਆ, ਪਰ ਸਾਡੀ ਵੀ ਗੱਲ ਸੁਣਨ ਨਾ ਉਹ। ਤੁਹਾਡੀ ਮੰਮੀ ਉਸ ਲੜਕੇ ਦਾ ਕਿਉਂ ਸਾਥ ਦੇ ਰਿਹਾ ਜਿਹੜਾ ਕਿ ਨਸ਼ਾ ਪੱਤਾ ਕਰਕੇ ਘਰ ਦੇ ਵਿੱਚ ਤੋੜਪਣ ਕਰ ਰਿਹਾ? ਦੇਖੋ ਜੀ, ਆਪਣੇ ਬੱਚੇ ਦਾ ਸਾਥ ਹਰੇਕ ਮਾਂ ਪਿਓ ਦਿੰਦਾ, ਠੀਕ ਹੈ, ਉਸ ਹਿਸਾਬ ਨਾਲ ਉਹ ਉਹਦੇ ਖਿਲਾਫ ਨਹੀਂ ਹੋ ਸਕਦੇ, ਲੇਕਿਨ ਅਸੀਂ ਇਸ ਖਿਲਾਫ ਹੈਗੇ ਆ, ਉਹ ਨਸ਼ਾ ਕਰਦਾ, ਅਸੀਂ ਉਹਨੂੰ ਘਰੇ ਨਹੀਂ ਰੱਖਣਾ ਚਾਹੁੰਦੇ। ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਹੁਣ ਤੁਸੀਂ? ਅਸੀਂ ਇਹ ਚਾਹੁੰਦੇ ਹਾਂ ਜੀ, ਉਹਨੂੰ ਨਸ਼ੇੜੀ ਨੂੰ ਬਸ ਬਿਲਕੁਲ ਸਾਡੇ ਘਰੇ ਨਾ ਆਵੇ, ਅਸੀਂ ਉਹਨੂੰ ਨਹੀਂ ਰੱਖਣਾ ਚਾਹੁੰਦੇ ਆਪਣੇ ਨਾਲ, ਸਾਰੇ ਹੱਥ ਪੈਰ ਕੱਟੇ ਹੋਏ ਆ, ਕੋਈ ਗਰੰਟੀ ਤਾਂ ਹੈ ਨਹੀਂ ਕਿ ਬੱਚਿਆਂ ਨੂੰ ਕੁਝ। ਤੁਸੀਂ ਕੌਣ ਹੋ? ਮੈਂ ਜੀ ਇਹਨਾਂ ਦੇ ਰਿਸ਼ਤੇਦਾਰਾਂ ਕੋਲ ਹੀ ਰਹਿੰਦੀ ਹਾਂ ਜੀ। ਸੋ ਕੀ ਦੇਖਦੇ ਹੋ ਘਰ ਦੇ ਵਿੱਚ, ਕਿਵੇਂ ਦਾ ਮਾਹੌਲ ਦੇਖਦੀ ਹਾਂ ਜੀ? ਦੇਖੋ, ਇਕੱਲਾ ਆਇਆ ਘਰੇ, ਇਕੱਲੇ ਕੁੜੀ ਨੂੰ, ਕੁਆਰੀ ਕੁੜੀ ਹੈ ਜੀ 17 ਸਾਲ ਦੀ, ਨਾਬਾਲਗ ਕੁੜੀ ਹੈਗੀ ਹੈ, ਤੇ ਇਹਨੂੰ ਆ ਕੇ ਘਰੇ ਆ ਕੇ ਇੰਨੀ ਗੰਦੀ ਗੰਦੀ ਗਾਲਾਂ ਕੱਢੀਆਂ ਨਾ ਉਹ ਮੁੰਡੇ ਨੇ। ਉਹ ਕੌਣ ਹੈ ਕੁੜੀ? ਭੈਣ ਹੈ ਦੀਪਕ ਦੀ। ਦੀਪਕ ਦੀ, ਉਹ ਦੂਸਰੀ ਭੈਣ ਹੈ ਹਾਂਜੀ ਛੋਟੀ, ਤੇ ਇਹ ਰਹਿੰਦੀ ਹੈ ਮੇਰੇ ਕੋਲ ਜੀ, ਤੇ ਆ ਕੇ ਇੰਨੀ ਗੰਦੀ ਗੰਦੀ ਗਾਲਾਂ ਕੱਢੀਆਂ ਰਾਤੀ, ਕਿਹਾ ਉਹਨੇ ਕਿਹਾ ਕਿ ਮੈਨੂੰ ਸਿੱਧੂ ਸਾਹਿਬ ਨੇ ਕਿਹਾ ਹੈ ਕਿ ਮਤਲਬ ਕਿ ਤੂੰ ਘਰੇ ਜੋ ਮਰਜ਼ੀ ਕਰ ਸਕਦਾ ਜਾ ਕੇ, ਮੈਂ ਤੇਰੇ ਨਾਲ ਹੈਗਾ ਜੀ, ਤੇ ਮਤਲਬ ਕਿ ਇੰਨੀ ਧਮਕੀ ਦਿੱਤੀ ਹੈ। ਫਿਰ ਅਸੀਂ ਫੋਨ ਕੀਤਾ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਦੀ ਮੰਗ ਕਰਦੇ ਹੋ ਜਾਂ ਚਾਹੁੰਦੇ ਹੋ ਕਿ MLA ਸਿੱਧੂ ਤੁਹਾਨੂੰ ਬੁਲਾ ਕੇ ਉਹ ਮਤਲਬ ਦੂਜਾ ਪੱਖ ਵੀ ਜਾਣਨ, ਕੋਸ਼ਿਸ਼ ਕੀਤੀ ਉਹਨਾਂ ਨੂੰ ਮਿਲਣ ਦੀ? ਹਾਂਜੀ, ਅਸੀਂ ਚਾਹੁੰਦੇ ਹਾਂ ਜੀ ਉਹ ਸਾਡੀ ਵੀ ਗੱਲ ਸੁਣਨ। ਹਾਂਜੀ, ਕੋਸ਼ਿਸ਼ ਕੀਤੀ ਹੈ ਜੀ, ਅਸੀਂ ਫੋਨ ਵੀ ਕੀਤੇ ਨੇ, ਦਫ਼ਤਰ ਵੀ ਜਾ ਕੇ ਆਏ, ਦਫ਼ਤਰ ਸਾਡੀ ਗੱਲ ਨਹੀਂ ਹੋਈ, ਫੋਨ ਉਹਨਾਂ ਨੇ ਚੱਕਿਆ ਨਹੀਂ। ਅਸੀਂ ਸਾਡੀ ਤਾਂ ਹੱਥ ਜੋੜ ਕੇ ਉਹਨਾਂ ਤੋਂ ਬੇਨਤੀ ਇਹੀ ਹੈ ਜੀ, ਸਾਡੀ ਸੁਣਨ, ਤੇ ਮਤਲਬ ਸਾਨੂੰ ਇਨਸਾਫ ਚਾਹੀਦਾ, ਜੇ ਮੁੰਡਾ ਘਰੇ ਨਾ ਆਏ ਮਤਲਬ ਮੁੰਡਾ ਬਹੁਤ ਗਲਤ ਹੈ ਜੀ। ਕਰਨ ਵਾਸਤੇ ਆਏ ਸੀ ਗੁਲਾਟਾ ਦੇ ਬੰਦੇ, ਮੈਨੂੰ ਪਤਾ ਨਹੀਂ ਸੀ, ਉਹ ਸਾਡੇ ਮੁੰਡੇ ਨੂੰ ਕਹਿੰਦਾ ਜੀ 5-7-10 ਗਰੀਬ ਬੁਲਾ ਦਿਓ, ਉਹਨਾਂ ਨੂੰ ਦੇ ਦਈਏ, ਛੋਟੇ ਛੋਟੇ ਡਿੱਬੇ ਸੀ। ਮੈਨੂੰ ਪਤਾ ਨਹੀਂ ਕੀ ਨਹੀਂ ਕਹਿੰਦਾ, ਸਿੱਧੂ ਸਾਹਿਬ ਦਾ ਮੈਨੂੰ ਫੋਨ ਆ ਗਿਆ, ਕੌਣ ਬੋਲ ਰਿਹਾ? ਨਰੋਤਮ। ਮੈਨੂੰ ਕਿਹਾ ਜੀ ਸਰ ਸਤਿ ਸ਼੍ਰੀ ਅਕਾਲ MLA ਸਾਹਿਬ, ਮੈਂ ਨਰੋਤਮ ਬੋਲ ਰਿਹਾ। ਉਹ ਕਹਿੰਦਾ ਤੁਸੀਂ ਕੌਣ ਹੁੰਦੇ ਹੋ, ਸਰਕਾਰੀ ਉਹ ਡਿਸਟ੍ਰੀਬਿਊਨ ਵੰਡਣ ਵਾਲੇ? ਮੈਨੂੰ ਕਿਹਾ ਜੀ ਅਸੀਂ ਕਿਉਂ ਵੰਡਾਂਗੇ, ਸਾਨੂੰ ਕੀ ਮਤਲਬ ਹੈ, ਤੁਹਾਡੀ ਸਰਕਾਰੀ ਆਪਣੇ ਘਰੇ ਲੈ ਜਾਓ ਉਹਨਾਂ ਨੂੰ ਡਿਸਟ੍ਰੀਬਿਊਨ ਨੂੰ। ਉਹ ਕਹਿੰਦਾ ਨਹੀਂ ਨਹੀਂ ਕੌਣ ਆਇਆ? ਮੈਨੇ ਕਿਹਾ ਜੀ ਉਹ ਆਏ ਆ ਗੁਲਾਟਾ ਦਾ ਜਾਈ ਆਇਆ, SDO ਆਇਆ, ਉਹ ਵੰਟ ਰਹੇ, ਅਸੀਂ ਨਹੀਂ ਵੰਟ ਰਹੇ, ਉਹਨਾਂ ਨੂੰ ਕਹੋ ਆਪਣੇ SDO ਨੂੰ, ਜਾਈ ਨੂੰ। ਉਹ ਕਹਿੰਦਾ ਕਹਿ ਦਿਓ MLA ਸਾਹਿਬ ਦਾ ਫੋਨ ਆਇਆ ਗਾ, MLA ਕਹਿ ਰਹੇ ਇੱਥੇ ਪੱਤਾ ਨਹੀਂ ਹਿਲੂਗਾ, ਆਤਮ ਔਰ ਇੰਨਾ ਬੁਰਾ ਹਾਲ ਹੈ ਆਤਮ ਨਗਰਾ ਤੇ, ਚੈੱਕ ਕਰੋ ਜੀ, ਲੂਟ ਖੋ, ਔਰ ਸਿਰਫ ਸਿੱਧੂ ਸਾਹਿਬ ਕੇ ਬੰਦੇ ਹੀ ਸਪੋਰਟ ਕਰਦੇ, ਜੋ ਲੂਟ ਖੋ ਕਰਦਾ ਹੈ, ਜੋ ਉਹਨਾਂ ਨੂੰ ਚੁਕਾ ਦੀ ਹੈ ਸਿੱਧੂ ਸਾਹਿਬ ਕੇ ਬੰਦਾ। ਤੁਸੀਂ ਕਹਿ ਰਹੇ ਹੋ ਕਿ ਬਦਮਾਸ਼ੀ ਵੀ ਪੂਰੀ ਹੋ ਰਹੀ ਹੈ ਉਹਨਾਂ ਦੇ ਨਾਲ? ਕੱਟ ਗਿਆ ਜੀ, ਮੇਰੇ ਕੋਲ ਪ੍ਰੂਫ ਹੈ ਜੀ ਇਸ ਚੀਜ਼ ਦਾ। ਕਿਸ ਤਰ੍ਹਾਂ ਦੇ ਪ੍ਰੂਫ ਹੈ ਜੀ? ਪ੍ਰੂਫ ਜੀ, ਮੈਂ ਫੜਾ ਦੇਤਾ ਹਾਂ, ਪਰਚਾ ਦਰਜ ਕਰਾਤਾ ਹਾਂ, ਨਾਲੇ ਸਿੱਧੂ ਸਾਹਿਬ ਦੇ ਬੰਦੇ ਜਾਂਦੇ ਆ, ਕਹਿੰਦਾ ਇਹਨਾਂ ਨੂੰ ਛੱਡ ਦਿਓ ਜੀ, ਇਹ ਸਿੱਧੂ ਸਾਹਿਬ ਦੇ ਬੰਦੇ ਆ ਜੀ, ਜੋ ਲੂਟ ਖੋ ਕਰ ਰਹੇ ਆ, ਟੋਕੇ ਮਾਰ ਰਹੇ ਆ ਬੰਦੇ ਦੇ, ਉਹ ਕਹਿੰਦੇ ਸਿੱਧੂ ਸਾਹਿਬ ਕੇ ਬੰਦੇ ਆ, ਹੁਣ ਇੱਥੇ ਬੰਦੇ ਉਹ ਵੀ ਸਿੱਧੂ ਸਾਹਿਬ ਕੇ ਛੁੜਾ ਰਹੇ ਆ ਜੀ, 307 ਸਦਰ ਮੈਂ ਪਰਚਾ ਦਰਜ ਮੈਂ ਕਰਵਾਇਆ ਜੀ, ਉਹ ਵੀ ਸਿੱਧੂ ਸਾਹਿਬ ਦੇ ਬੰਦੇ ਸਪੋਰਟ ਕਰ ਰਹੇ ਆ, ਇਹ ਕਹਿੰਦੇ ਉਹਦੀ ਵੀ ਰਿਕਾਰਡ। ਤੁਹਾਡੀ ਨਿੱਜੀ ਰੰਜਿਸ਼ ਇੰਨੀ ਜ਼ਿਆਦਾ ਉਹਨਾਂ ਦੇ ਨਾਲ ਕਿਉਂਕਿ ਤੁਹਾਡੀ ਬੇਟੀ ਦਾ ਮਾਮਲਾ ਇਸ ਕਾਰਨ ਹੈ ਜਾਂ ਕਿਸੇ ਹੋਰ ਵੀ ਕੋਈ ਕਾਰਨ? ਇਹ ਕਾਰਨ ਹੈ ਜੀ, ਰੰਜਿਸ਼ ਕਰਕੇ ਪਾਰਟੀਬਾਜ਼ੀ ਕਰਕੇ, ਮੇਰੇ ਹੀ ਕੋਈ ਨਹੀਂ ਹੈ, ਇੱਕ ਜੋਨੀ ਬੜਲਾਂਗ ਰਹਿੰਦਾ ਇੱਧਰ, ਇੱਕ ਜੋਨੀ ਬੜਲਾਂਗ ਰਹਿੰਦਾ ਇੱਧਰ, ਇੱਕ ਬੰਦੇ ਦੇ ਟੋਕੇ ਮਾਰੇ ਸਿੱਧੂ ਸਾਹਿਬ ਕੇ ਬੰਦੇ ਨੇ, ਔਰ ਉਹ ਸਿੱਧੂ ਸਾਹਿਬ ਦਾ ਬੰਦਾ ਕਹਿੰਦਾ ਜੀ ਮੈਂ ਸੈਕਟਰੀ ਬੋਲਿਆ ਹਾਂ ਆਮ ਆਦਮੀ ਦਾ, ਕਾਕਾ ਸਿੱਧੂ ਸਾਹਿਬ ਕੇ ਦਫ਼ਤਰ ਆ ਕੇ ਫੈਸਲਾ ਕਰ ਲਏ, ਨਾ ਮੈਂ ਤੇਰੇ ਘਰੇ ਆ ਰਿਹਾ ਹਾਂ, ਇਹ ਵੀ ਮੇਰੇ ਕੋਲ ਰਿਕਾਰਡਿੰਗ ਹੈਗੀ ਹੈ ਬੰਦੇ ਦੀ, ਇਹ ਕਹਿੰਦਾ ਮੈਂ ਬਿੜਲਾਂ, ਜੋ ਨਹੀਂ ਬਿੜਲਾਂਗੇ, ਕਹਿੰਦਾ ਜੀ ਘਰੇ ਮੈਂ ਤੇਰੇ ਆ ਰਿਹਾ ਹਾਂ, ਵੜ ਕੇ ਆ ਵੜੂੰਗਾ ਤੇਰੇ ਘਰੇ, ਨਹੀਂ ਫੈਸਲਾ ਕਰ ਲੈਣ ਸਿੱਧੂ ਸਾਹਿਬ ਕੇ ਦਫ਼ਤਰ, ਇਹ ਧਮਕਾ ਦਿੰਦੇ ਸਿੱਧੂ ਸਾਹਿਬ। ਸਾਰੇ ਇਲਜ਼ਾਮਾਂ ਨੂੰ ਚੈੱਕ ਕਰਨ ਦੇ ਲਈ ਇੱਕ ਵਾਰੀ ਗੱਲਬਾਤ ਕਰਾਂਗੇ ਹਲਕੇ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੇ ਨਾਲ। ਨਿਰੋਤਮ ਨੇ ਤੁਹਾਡੇ 'ਤੇ ਐਲੀਗੇਸ਼ਨਸ ਲਗਾਏ ਨੇ, ਤੁਹਾਡੀ ਵੀਡੀਓ ਆਡੀਓ ਵਾਇਰਲ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਕਿ ਨਸ਼ੇੜੀਆਂ ਦਾ ਸਾਥ ਦੇ ਰਿਹਾ ਕੁਲਵੰਤ ਸਿੱਧੂ। ਨਸ਼ੇੜੀਆਂ ਨੂੰ ਕੁਲਵੰਤ ਸਿੰਘ ਸਿੱਧੂ ਦਿਨ ਰਾਤ ਲੱਭਦਾ, ਜਿਹੜੇ ਨਸ਼ੇ ਦੇ ਸੌਦਾਗਰ ਨੇ ਜਾਂ ਨਸ਼ਾ ਪੰਜਾਬ 'ਚ ਵੇਚਦੇ, ਕਿਉਂਕਿ ਸਾਡੇ ਮਾਨ ਸਾਹਿਬ ਨੇ ਇੱਕੋ ਇੱਕ ਸੁਪਨਾ ਲਿਆ ਵੀ ਰੰਗਲਾ ਪੰਜਾਬ ਬਣਾਉਣਾ, ਨਸ਼ਾ ਮੁਕਤ ਪੰਜਾਬ ਬਣਾਉਣਾ। ਇਹ ਜਿਹੜਾ ਬੰਦਾ ਜਿਵੇਂ ਕਹਿੰਦੇ ਨਾ ਸੌਣ ਦੇ ਅੰਨੇ ਨੂੰ ਹਲਾ ਨਜ਼ਰ ਆਉਂਦਾ, ਉਹ ਇਲੀਗਲ ਕੰਮ ਜਿੰਨੇ ਸਾਰੇ ਉਹ ਨਰੋਤਮ ਕਰਦਾ, ਉੱਥੇ ਫਲੈਟਾਂ 'ਤੇ ਉਹਦੇ ਕਬਜ਼ੇ ਕਰੇ ਹੋਏ ਨੇ, ਜੋ ਮੈਨੂੰ ਲੋਕਾਂ ਨੇ ਦੱਸਿਆ ਨਸ਼ੇ ਦਾ ਵੀ ਸ਼ਰਾਬ ਦਾ ਬਹੁਤ ਵੱਡੀ ਪੱਧਰ 'ਤੇ ਉਹ ਕੰਮ ਕਰਦਾ। ਉਹਦੇ ਦੋ ਬੇਟੇ ਜਿਹੜੇ ਉਹ ਸਰਕਾਰੀ ਮੁਲਾਜ਼ਮ, ਜੋ ਮੈਨੂੰ ਦੱਸਿਆ ਗਿਆ, ਇੱਕ ਤਾਂ ਮੈਂ ਦੇਖ ਹੀ ਲਿਆ, ਉਹਦਾ ਨਾਮ ਪਤਾ ਨਹੀਂ, ਸਨੀ ਹੈ ਕਿ ਸਨੀ ਨਾਂ ਦਾ ਲੜਕਾ, ਉਹ ਸਰਕਾਰੀ ਮੁਲਾਜ਼ਮ ਲੱਗਿਆ ਹੋਇਆ ਪਰ ਕਦੇ ਵੀ ਡਿਊਟੀ 'ਤੇ ਨਹੀਂ ਆਉਂਦਾ। ਅਮਰਜੀਤ ਇੰਸਪੈਕਟਰ ਨੂੰ ਜਦੋਂ ਭਗਵਾਨ ਦੀ ਯਾਤਰਾ ਸੀ ਆਪਣੇ
ਮੈਨੂੰ ਹੁਣੇ ਪਤਾ ਹੀ ਹੋਣ ਲੱਗਿਆ ਜੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹ ਕੋਈ ਅਕਾਲੀ ਲੀਡਰ ਵੀ ਹੈਗਾ। ਮੈਂ ਤਾਂ ਕਦੇ ਸੁਣਿਆ ਨਹੀਂ ਵੀ ਨਾ ਕਿਸੇ ਅਕਾਲੀ ਦੀ ਉਹ ਕਾਨਫਰੰਸ ਸੁਣਿਆ ਨਾ ਕਦੇ ਸੋਸ਼ਲ ਮੀਡੀਆ 'ਤੇ। ਮੈਨੂੰ ਇਹ ਤਾਂ ਆਹ ਹੁਣ ਮੀਡੀਆ ਤੋਂ ਵੀਡੀਓ 'ਚ ਪਤਾ ਲੱਗਿਆ ਵੀ ਉਹ ਆਪਣੇ ਆਪ ਨੂੰ ਕੋਈ ਅਖੌਤੀ ਅਕਾਲੀ ਲੀਡਰ ਵੀ ਕਹਾਉਂਦਾ ਅਤੇ ਮੇਰੇ ਸਤਿਕਾਰਯੋਗ ਵੱਡੇ ਵੀਰ ਢਾਂਡਾ ਜੀ ਨੇ ਦੇ ਨਾਲ ਵੀ ਬੈਠਾ ਤਾਂ ਮੈਂ ਉਹਨਾਂ ਨੂੰ ਵੀ ਜਾਣਕਾਰੀ ਦਿੱਤੀ ਆ ਵੀ ਇਹ ਇਸ ਤਰ੍ਹਾਂ ਦੇ ਬੰਦਿਆਂ ਦੇ ਨਾਲ ਬੈਠ ਕੇ ਤੁਸੀਂ ਸ਼ੋਭਾ ਨਹੀਂ ਦਿੰਦੇ। ਦੀਪਕ ਦੀ ਮਾਂ ਮੇਰੇ ਕੋਲ ਆਈ ਸੀ, ਉਹਨਾਂ ਨੇ ਮੈਨੂੰ ਦੱਸਿਆ ਵੀ ਸਾਡੇ ਨਾਲ ਬਹੁਤ ਜਾਤੀ ਕਰਦਾ ਨਰੋਤਮ ਨਾਂ ਦਾ ਬੰਦਾ ਸਾਡਾ, ਉਹ ਮੇਰਾ ਸਹੁਰਾ ਵੀ ਨਹੀਂ, ਮੇਰਾ ਮੈਂ ਉਹਦੇ ਭਰਾ ਦਾ ਜੁਆਇਨ ਹਾਂ। ਉਹਨੇ ਕਿਹਾ ਵੀ ਤੈਨੂੰ ਆਪਣੇ ਘਰ ਵਿੱਚ ਵੀ ਐਂਟਰ ਨਹੀਂ ਕਰਨ ਦੇਊਂਗਾ। ਤਾਂ ਜਦੋਂ ਮੈਂ ਉਹਨੂੰ ਫਿਰ ਮੈਂ ਉਹਨੂੰ ਫੋਨ ਕਰਿਆ, ਮੈਂ ਦੀਪਕ ਦੀ ਭੈਣ ਨੂੰ ਮੈਂ ਨਹੀਂ ਜਾਣਦਾ, ਨਾ ਮੈਨੂੰ ਇਹ ਪਤਾ ਵੀ ਦੀਪਕ ਨਸ਼ੇ ਕਰਦਾ। ਅਸੀਂ ਹੁਣ ਮਾਨ ਸਾਹਿਬ ਨੇ ਪਬਲਿਕ ਨੇ ਪਾਵਰ ਦਿੱਤੀ ਹੈ, ਜੇ ਕੋਈ ਸਾਡੇ ਕੋਲ ਫਰਿਆਦ ਲੈ ਕੇ ਆਊ ਤਾਂ ਅਸੀਂ ਉਹਨੂੰ ਪੁੱਛਦੇ ਹਾਂ ਵੀ ਦੱਸ ਕੀ ਤਕਲੀਫ ਹੈ। ਨਰੋਤਮ ਵੀ ਮੇਰੇ ਹਲਕੇ ਦਾ ਬੰਦਾ ਹੋਣ ਦੇ ਨਾਤੇ ਮੈਂ ਉਹਨੂੰ ਫੋਨ ਕਰਿਆ ਵੀ ਕੀ ਕਾਨੂੰਨ ਆ ਜਿਹਦੇ ਵਿੱਚ ਤੂੰ ਇਹਨੂੰ ਇਹਦੇ ਘਰ 'ਚ ਵੀ ਐਂਟਰ ਨਹੀਂ ਕਰਨ ਦੇਗਾ। ਤੇਰੀਆਂ ਬਦਮਾਸ਼ੀਆਂ ਬਹੁਤ ਚੱਲਦੀਆਂ ਨੇ, ਮੈਨੂੰ ਪਤਾ ਲੱਗਿਆ ਤੂੰ ਸ਼ਰਾਬ ਵੀ ਵੇਚਦਾ, ਤੂੰ ਫਲੈਟਾਂ 'ਤੇ ਵੀ ਕਬਜ਼ੇ ਕਰੇ ਹੋਏ ਨੇ, ਤੂੰ ਤੇਰਾ ਮੁੰਡਾ ਵੀ ਫ੍ਰੀ ਦੀ ਤਨਖਾਹ ਲੈਂਦਾ, ਉਹਦੇ ਬਾਵਜੂਦ ਮੈਂ ਤੈਨੂੰ 1.5 ਸਾਲ ਤੋਂ ਕੁਛ ਨਹੀਂ ਕਿਹਾ, ਪਰ ਤੂੰ ਆ ਇੰਨੀ ਜਾਤੀ ਨਾ ਕਰ, ਇਹਦੇ ਤੇਰੇ ਖਿਲਾਫ ਕਾਨੂੰਨੀ ਕਾਰਵਾਈ ਹੋਊ, ਤੈਨੂੰ ਮੈਂ ਜੇਲ੍ਹ 'ਚ ਡੱਕੂੰਗਾ। ਇਹ ਗੱਲ ਮੈਂ ਕਹੀ ਹੈ। ਦੇਖੋ ਮੇਰੇ ਕੋਲ ਉਹ ਵੀ ਮੇਰੇ ਹੀ ਆਪਣੇ ਲੋਕ ਨੇ, ਜੇ ਉਹ ਬੱਚੀਆਂ ਨਾਲ ਕੋਈ ਇਹੋ ਜਿਹੀ ਗੱਲ ਆ, ਜੇ ਉਹਨਾਂ ਨੂੰ ਪਤਾ ਲੱਗਿਆ ਵੀ ਉਹ ਚਿੱਟਾ ਪੀਂਦਾ ਹੈ ਜਾਂ ਵੇਚਦਾ, ਉਹ ਬੱਚੀਆਂ ਮੇਰੇ ਨਾਲ ਤੁਸੀਂ ਕੰਟੈਕਟ ਹੁਣ ਕਰਾ ਦਿਓ, ਮੈਂ ਬੁਲਾ ਕੇ ਜਸਟੀਫਾਈ ਕਰੂੰਗਾ, ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਸਖ਼ਤ ਕਾਰਵਾਈ ਕਰੂੰਗਾ।